ਬਿਸਮਿਲ੍ਲਾਹਿਰਰਹਿਮਾਨਿਰਰਹੀਮ। अस्सलामु अलैकुम। जी आया ਨੂੰ ਰੈਕਸ ਕਿਚਨ ਵਿੱਚ ਸਾਰੇ ਦੋਸਤਾਂ ਨੂੰ ਖੁਸ਼ ਆਮਦੀਦ। ਰੈਕਸ ਕਿਚਨ ਵਿੱਚ ਅੱਜ ਅਸੀਂ ਬਣਾਵਾਂਗੇ ਗਾਜਰ ਖੀਰ। ਚਾਵਲ ਤੇ ਗਾਜਰਾਂ ਦੀ ਖੀਰ ਬਣਾ ਰਹੇ ਹਾਂ। ਚਾਵਲਾਂ ਦੀ ਖੀਰ ਬਹੁਤ ਅੱਛੀ ਬਣਦੀ ਹੈ। ਬਿਲਕੁਲ ਮੈਂ ਬਣਾ ਵੀ ਰਵਾਇਤੀ ਤਰੀਕੇ ਨਾਲ ਰਿਹਾ, ਜਿਸ ਤਰ੍ਹਾਂ ਆਮ ਸਾਡੇ ਘਰਾਂ ਵਿੱਚ ਬਣਦੀ ਹੈ। ਤੁਸੀਂ ਚਮਚ ਮੂੰਹ 'ਚ ਪਾਓਗੇ ਤੇ ਮੂੰਹ 'ਚ ਖੀਰ ਜੁੜਦੀ ਜਾਏਗੀ, ਇੰਨੀ ਅੱਛੀ ਬਣਦੀ ਹੈ। ਯਕੀਨਨ ਤੁਹਾਨੂੰ ਇਹ ਰੈਸਪੀ ਬਹੁਤ ਪਸੰਦ ਆਏਗੀ। ਤੁਸੀਂ ਟਰਾਈ ਜ਼ਰੂਰ ਕਰਨਾ, ਕਿਉਂਕਿ ਮੈਂ ज़रा हट के बना रहा। खीर बनाने का सही तरीका भी यही है। वैसे तो बहुत तरीके हैं, लेकिन इस तरह बनाई जाने वाली खीर बहुत ही टेस्टी बनती है। मैं 4 किलो दुध इस्तेमाल कर रहा। 4 किलो दुध में तकरीबन 200 ग्राम चावल वो पावांगे। तो आओ फिर शुरू करिए। सब तो पहले असी 4 किलो दुध बर्तन च पा के उन्होंने गर्म करते हैं। जो दुध उबलना शुरू हो जाए तो असी ये 4 इलायचियाँ पा दें। खुशबू वास्ते बहुत प्यारा टेस्ट होंदा है। ख्याल रखना है कि दुध कच्चा होना चाहिए। दुध बॉयल किया ना हो, उस तो मलाई उतारी हुई ना हो। कच्चे दुध नूं बॉयल करना शुरू करो। हुण असीं इहदे विच 200 ग्राम चावल पा देंगे। मैं टोटा चावल इस्तेमाल कर रहा, जिहड़े तकरीबन आधा घंटा पहले असीं पानी च भिगो दित्ते सी। चावल पा के तुसीं इहनूं हुण हल्की अग ते पकाना है। आहिस्ता आहिस्ता इन्हूं पकन देना, हिलाई जाना। हिलाना बहुत ज़रूरी है, वरना खीर तुहाडी सड़ जाएगी, तले लग जाएगी। अग दरम्यानी रखनी है। 1 घंटा तकरीबन तुहानूं इस तरह पकानी पैनी है। ਅਸੀਂ ਹੁਣ ਚੈੱਕ ਕਰਦੇ ਹਾਂ, ਸਾਡੇ ਚਾਵਲ ਜਿਹੜੇ ਆ ਉਹ ਕਾਫੀ ਹੱਦ ਤੱਕ ਗਲ ਗਏ। ਹੁਣ ਅਸੀਂ ਇਹਦੇ ਵਿੱਚ ਕੱਦੂਕਸ ਕੀਤੀਆਂ ਹੋਈਆਂ ਗਾਜਰਾਂ ਪਾਵਾਂਗੇ। 200 ਗ੍ਰਾਮ ਗਾਜਰ ਕੱਦੂਕਸ ਕਰਕੇ ਅਸੀਂ ਇਹਦੇ 'ਚ ਇਸਤੇਮਾਲ ਕਰ ਰਹੇ ਹਾਂ। ਗਾਜਰਾਂ ਪਾ ਕੇ ਤੇ ਇਹਨੂੰ ਹਿਲਾਓ ਤੇ ਮਜ਼ੀਦ ਹਲਕੀ ਅੱਗ 'ਤੇ ਇਹਨੂੰ ਪਕਣ ਦਿਓ। ਇਹਨੂੰ ਬਹੁਤ ਜ਼ਿਆਦਾ ਗਾੜਾ ਨਹੀਂ ਕਰਨਾ। ਅਗਰ ਖੀਰ ਨੂੰ ਅਸੀਂ ਪਹਿਲੇ ਹੀ ਜ਼ਿਆਦਾ ਗਾੜਾ ਕਰ ਲਾਂਗੇ ਤਾਂ ਠੰਡੀ ਹੋ ਕੇ ਬਹੁਤ ਸਖਤ ਹੋ ਜਾਏਗੀ, ਜਿਹੜੀ ਕਿ ਮਜ਼ੇਦਾਰ ਨਹੀਂ ਬਣੇਗੀ। ਤਕਰੀਬਨ ਅੱਧਾ ਪੌਣਾ ਘੰਟਾ ਅਸੀਂ ਮਜ਼ੀਦ ਇਹਨੂੰ ਪਕਾਇਆ ਤੇ ਹੁਣ ਸਾਡੀ ਗਾਜਰ ਖੀਰ ਜਿਹੜੀ ਆ ਉਹ ਤਿਆਰ ਹੋ ਗਈ। ਅਸੀਂ ਇਹਨੂੰ ਬਰਤਨ 'ਚ ਪਾ ਕੇ, ਮੈਂ ਕੱਚਾ ਬਰਤਨ ਇਸਤੇਮਾਲ ਕਰ ਰਿਹਾ, ਇਹਦੇ ਵਿੱਚ ਪਾ ਕੇ ਅਸੀਂ ਇਹਨੂੰ ਗਾਰਨਿਸ਼ ਕਰਦੇ ਹਾਂ ਤੇ ਠੰਡੀ ਹੋਣ ਵਾਸਤੇ ਰੱਖ ਦਿੰਦੇ ਹਾਂ। उम्मीद है ਤੁਹਾਨੂੰ ਮੇਰੀ ਇਹ ਰੈਸਪੀ ਬਹੁਤ ਅੱਛੀ ਲੱਗੀ ਹੋਏਗੀ। ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਹੁਤ ਸ਼ੁਕਰੀਆ। अस्सलाम वालेकुम।